ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ जी की फतेह। ਨਾਰਥ ਅਮਰੀਕਾ ਨਿਊਜ਼ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗੁਰਿੰਦਰ ਸਿੰਘ। ਖਬਰਾਂ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਜਾਰਡਨ ਹਮਲੇ ਦੇ ਜਵਾਬ ਦੇ ਵਿੱਚ ਅਮਰੀਕਾ ਨੇ ਸੀਰੀਆ ਤੇ ਇਰਾਕ ਦੇ ਵਿੱਚ 85 ਟਿਕਾਣਿਆਂ ਉੱਤੇ ਕੀਤੀ ਬੰਬਾਰੀ, 6 ਲੜਾਕੇ ਮਾਰੇ ਗਏ। ਰਾਸ਼ਟਰਪਤੀ ਬਾਈਡਨ ਦਾ ਬਿਆਨ, ਕਿਹਾ ਸਾਡਾ ਜਵਾਬ ਅੱਜ ਹੋਇਆ ਸ਼ੁਰੂ। ਅਮਰੀਕੀ ਅਦਾਲਤ ਨੇ ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਮਾਮਲੇ ਦੀ ਸੁਣਵਾਈ ਕੀਤੀ ਮੁਲਤਵੀ। 4 ਮਾਰਚ ਨੂੰ ਹੋਣੀ ਸੀ ਸੁਣਵਾਈ। ਫੌਜੀ ਅੱਡੇ ਉੱਤੇ ਹਵਾਈ ਹਮਲੇ ਤੋਂ ਬਾਅਦ ਅਮਰੀਕਾ ਨੇ ਲਿਆ ਐਕਸ਼ਨ। ਈਰਾਨ ਅਤੇ ਹਾਂਗਕਾਂਗ ਦੀਆਂ ਕੰਪਨੀਆਂ ਉੱਤੇ ਲਗਾਈਆਂ ਨਵੀਆਂ ਪਾਬੰਦੀਆਂ। ਫੈਡਰਲ ਸਰਕਾਰ ਵਾਟਰਲੂ ਦੇ ਵਿੱਚ ਨਵੇਂ ਘਰ ਬਣਾਉਣ ਦੇ ਲਈ $22 ਮਿਲੀਅਨ ਦਾ ਕਰੇਗੀ ਨਿਵੇਸ਼। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਕੀਤਾ ਗਿਆ ਐਲਾਨ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਅਮਰੀਕੀ ਫੌਜ ਨੇ ਜਾਰਡਨ ਦੇ ਵਿੱਚ ਇੱਕ ਫੌਜੀ ਅੱਡੇ ਉੱਤੇ ਡਰੋਨ ਹਮਲੇ ਦੇ ਜਵਾਬ ਦੇ ਵਿੱਚ ਸੀਰੀਆ ਤੇ ਇਰਾਕ ਦੇ ਵਿੱਚ ਈਰਾਨ ਸਮਰਥਿਤ ਮਿਲਸ਼ੀਆ ਦੇ ਟਿਕਾਣਿਆਂ ਉੱਤੇ ਬੰਬਾਰੀ ਕੀਤੀ ਹੈ। ਅਮਰੀਕੀ ਹਵਾਈ ਹਮਲੇ ਦੇ ਵਿੱਚ ਮਿਲਸ਼ੀਆ ਦੇ 6 ਲੜਾਕੇ ਮਾਰੇ ਗਏ ਨੇ। ਅਮਰੀਕੀ ਫੌਜ ਨੇ ਕਿਹਾ ਹੈ ਕਿ ਅਮਰੀਕਾ ਨੇ ਈਰਾਨ ਦੇ ਰੈਵੋਲੂਸ਼ਨਰੀ ਗਾਰਡਸ ਅਤੇ ਇਰਾਕ ਅਤੇ ਸੀਰੀਆ ਦੇ ਵਿੱਚ ਉਹਨਾਂ ਦੀ ਹਮਾਇਤ ਪ੍ਰਾਪਤ ਮਿਲਸ਼ੀਆ ਦੇ ਨਾਲ ਜੁੜੇ 85 ਤੋਂ ਵੱਧ ਟਿਕਾਣਿਆਂ ਉੱਤੇ ਜਵਾਬੀ ਹਮਲੇ ਕੀਤੇ ਨੇ। ਦੱਸ ਦਈਏ ਕਿ ਯੂਐਸ ਦੇ ਰਾਸ਼ਟਰਪਤੀ ਜੋ ਬਾਈਡਨ ਅਤੇ ਹੋਰ ਚੋਟੀ ਦੇ ਅਮਰੀਕੀ ਨੇਤਾ ਕਈ ਦਿਨਾਂ ਤੋਂ ਚੇਤਾਵਨੀ ਦੇ ਰਹੇ ਸਨ ਕਿ ਅਮਰੀਕਾ ਮਿਲਸ਼ੀਆ ਸਮੂਹਾਂ ਉੱਤੇ ਜਵਾਬੀ ਹਮਲਾ ਕਰੇਗਾ। ਅਮਰੀਕੀ ਹਮਲਿਆਂ ਤੋਂ ਬਾਅਦ ਬਾਈਡਨ ਨੇ ਇੱਕ ਬਿਆਨ ਜਾਰੀ ਕਰਕੇ ਕਿਹਾ ਹੈ ਕਿ ਅਮਰੀਕਾ ਪੱਛਮੀ ਏਸ਼ੀਆ ਜਾਂ ਦੁਨੀਆ ਵਿੱਚ ਕਿਤੇ ਵੀ ਸੰਘਰਸ਼ ਨਹੀਂ ਚਾਹੁੰਦਾ, ਪਰ ਜੋ ਲੋਕ ਸਾਨੂੰ ਨੁਕਸਾਨ ਪਹੁੰਚਾਉਣਾ ਚਾਹੁੰਦੇ ਨੇ ਉਹ ਇਹ ਜਾਣ ਲੈਣ ਕਿ ਜੇਕਰ ਤੁਸੀਂ ਕਿਸੇ ਅਮਰੀਕੀ ਨੂੰ ਨੁਕਸਾਨ ਪਹੁੰਚਾਓਗੇ ਤਾਂ ਅਸੀਂ ਜਵਾਬ ਦੇਵਾਂਗੇ। ਬਾਈਡਨ ਨੇ ਕਿਹਾ ਹੈ ਕਿ ਮੇਰੇ ਨਿਰਦੇਸ਼ਾਂ ਉੱਤੇ ਯੂਐਸ ਫੌਜੀ ਬਲਾਂ ਨੇ ਇਰਾਕ ਅਤੇ ਸੀਰੀਆ ਦੇ ਵਿੱਚ ਉਹਨਾਂ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਜੋ IRGC ਅਤੇ ਸੰਬੰਧਿਤ ਮਿਲਸ਼ੀਆ ਅਮਰੀਕੀ ਬਲਾਂ ਉੱਤੇ ਹਮਲਾ ਕਰਨ ਦੇ ਲਈ ਵਰਤਦੇ ਹਨ। ਸਾਡਾ ਜਵਾਬ ਅੱਜ ਸ਼ੁਰੂ ਹੋ ਚੁੱਕਿਆ ਹੈ। ਇਹ ਸਾਡੀ ਪਸੰਦ ਦੇ ਸਮੇਂ ਅਤੇ ਸਥਾਨਾਂ ਉੱਤੇ ਜਾਰੀ ਰਹੇਗਾ। ਦੱਸ ਦਈਏ ਕਿ ਇਹ ਹਵਾਈ ਹਮਲੇ ਐਤਵਾਰ ਨੂੰ ਜਾਰਡਨ ਦੇ ਵਿੱਚ ਇੱਕ ਅਮਰੀਕੀ ਫੌਜੀ ਚੌਂਕੀ ਉੱਤੇ ਈਰਾਨ ਸਮਰਥਿਤ ਅੱਤਵਾਦੀਆਂ ਦੁਆਰਾ ਡਰੋਨ ਹਮਲੇ ਤੋਂ ਬਾਅਦ ਕੀਤੇ ਗਏ, ਜਿਸ ਦੇ ਨਤੀਜੇ ਵਜੋਂ 3 ਅਮਰੀਕੀ ਫੌਜੀਆਂ ਦੀ ਮੌਤ ਹੋਈ ਸੀ ਅਤੇ 40 ਤੋਂ ਵੱਧ ਹੋਰ ਜ਼ਖਮੀ ਹੋਏ ਸਨ। ਫਲੋਰੀਡਾ ਦੇ ਗਵਰਨਰ ਰੌਨ ਡਿਸੈਂਟਿਸ ਨੇ ਪੇਂਡੂ ਭਾਈਚਾਰਿਆਂ ਸਮੇਤ ਫਲੋਰੀਡਨਾਂ ਤੱਕ ਬ੍ਰੌਡਬੈਂਡ ਇੰਟਰਨੈਟ ਪਹੁੰਚ ਦਾ ਵਿਸਤਾਰ ਕਰਨ ਦੇ ਲਈ ਲਗਭਗ $223 ਮਿਲੀਅਨ ਦੇ ਨਿਵੇਸ਼ ਦਾ ਐਲਾਨ ਕੀਤਾ। ਇਸ ਫੰਡਿੰਗ ਦੇ ਵਿੱਚ ਬ੍ਰੌਡਬੈਂਡ ਓਪਰਚੁਨਿਟੀ ਪ੍ਰੋਗਰਾਮ ਦੁਆਰਾ ਰਾਜ ਫੰਡਿੰਗ ਦੇ ਵਿੱਚ $135 ਮਿਲੀਅਨ ਅਤੇ ਮਲਟੀਪਰਪਸ ਕਮਿਊਨਿਟੀਜ਼ ਫੈਸਿਲਿਟੀਜ਼ ਪ੍ਰੋਗਰਾਮ ਦੁਆਰਾ ਸੰਘੀ ਫੰਡਾਂ ਦੇ ਵਿੱਚ $86 ਮਿਲੀਅਨ ਸ਼ਾਮਲ ਨੇ। ਗਵਰਨਰ ਰੌਨ ਡਿਸੈਂਟਿਸ ਨੇ ਕਿਹਾ ਹੈ ਕਿ ਫਲੋਰੀਡਾ ਦੇ ਛੋਟੇ ਅਤੇ ਪੇਂਡੂ ਭਾਈਚਾਰਿਆਂ ਨੂੰ ਬ੍ਰੌਡਬੈਂਡ ਇੰਟਰਨੈਟ ਨਾਲ ਜੋੜਨਾ ਉਹਨਾਂ ਨੂੰ ਨੌਕਰੀਆਂ ਲੱਭਣ, ਸਿੱਖਿਆ ਦੇ ਸਰੋਤਾਂ ਤੱਕ ਪਹੁੰਚ ਕਰਨ ਅਤੇ ਆਪਣੇ ਕਾਰੋਬਾਰਾਂ ਦਾ ਵਿਸਥਾਰ ਕਰਨ ਦੇ ਵਿੱਚ ਮਦਦ ਕਰੇਗਾ। Where you're supporting infrastructure. So we've done roads to link different highways so that you can have more industrial capacity. So there's all kinds of opportunities, and so we've looked very closely at those. We've also done $82 million through the Rural Infrastructure Fund since 2019. And we did make an award in December to the city of Wauchula to conduct an inland port feasibility study, and we've done this really all throughout rural Florida since 2019. So we're really excited about that. And then we've done a lot on roads. We did Moving Florida Forward last year. We have this massive budget surplus. We've actually paid down debt since I've been governor. Almost about 25% of Florida's total debt that we've paid it down. So we now have the lowest per capita debt in the entire United States amongst all 50 states. If you're talking about your share of the national debt as an American citizen, it's over $100,000 for each and every U.S. citizen. Florida, your share of our state debt as a Floridian is like $600. I mean, so that's night and day to what's happening there. And so we're excited. But even with all that, paying down debt, running surplus, I mean, we had a lot of surplus money. We did the biggest tax relief that we've ever done in the history of Florida in this current fiscal year, including permanent
elimination of sales tax on all baby items. So diapers, wipes, strollers, cribs, clothes, all that stuff is permanently tax-free in the state of Florida. And we did many other great tax relief. So we're doing all that, but then we're still doing investments. And so we did $4 billion for moving Florida forward to say, okay, where are some of the areas that we need to accelerate some of these projects because the state's growing. Look, I'm not out asking for people to move to Florida. Like, we've got a great state. You know, some governors they'll beg, oh, please come to our state. I'm not doing that, but people are voting with their feet. And as an American, you have a right to move to different states. So we've seen increase in population, and we're trying to get ahead of that by doing these infrastructure. So that's really huge. ਅਮਰੀਕਾ ਨੇ ਈਰਾਨ ਦੇ ਬੈਲਿਸਟਿਕ ਮਿਜ਼ਾਈਲ ਅਤੇ ਡਰੋਨ ਪ੍ਰੋਗਰਾਮਾਂ ਨੂੰ ਰੋਕਣ ਲਈ ਨਵੀਆਂ ਪਾਬੰਦੀਆਂ ਲਗਾਈਆਂ ਨੇ। ਇਹ ਪਾਬੰਦੀਆਂ 4 ਈਰਾਨੀ ਕੰਪਨੀਆਂ ਅਤੇ ਹਾਂਗਕਾਂਗ ਦੀ ਇੱਕ ਕੰਪਨੀ ਉੱਤੇ ਲਗਾਈਆਂ ਗਈਆਂ ਨੇ। ਇਹ ਕੰਪਨੀਆਂ ਈਰਾਨ ਦੀ ਮਿਜ਼ਾਈਲ ਅਤੇ ਡਰੋਨ ਨਿਰਮਾਣ ਵਿੱਚ ਵਰਤੀ ਜਾਣ ਵਾਲੀ ਟੈਕਨੋਲੋਜੀ ਅਤੇ ਉਪਕਰਨਾਂ ਦੀ ਸਪਲਾਈ ਕਰਨ ਲਈ ਜ਼ਿੰਮੇਵਾਰ ਨੇ। ਇਨ੍ਹਾਂ ਪਾਬੰਦੀਆਂ ਤਹਿਤ ਅਮਰੀਕੀ ਪ੍ਰਣਾਲੀ ਦੇ ਵਿੱਚ ਕੰਪਨੀਆਂ ਦੀਆਂ ਗਤੀਵਿਧੀਆਂ ਤੇ ਲੈਣ ਦੇਣ ਉੱਤੇ ਰੋਕ ਲੱਗ ਜਾਵੇਗੀ। ਇਨ੍ਹਾਂ ਕੰਪਨੀਆਂ ਦੇ ਨਾਲ ਜੁੜੇ ਲੋਕਾਂ ਦਾ ਅਮਰੀਕਾ ਆਉਣਾ ਜਾਣਾ ਤੇ ਜਾਇਦਾਦ ਦੇ ਲੈਣ ਦੇਣ ਨੂੰ ਵੀ ਰੋਕ ਦਿੱਤਾ ਜਾਵੇਗਾ। ਅਮਰੀਕਾ ਨੇ ਈਰਾਨ ਦੀ ਐਲੀਟ ਫੋਰਸ ਰੈਵੋਲੂਸ਼ਨਰੀ ਗਾਰਡ ਦੇ 6 ਅਧਿਕਾਰੀਆਂ ਉੱਤੇ ਵੀ ਪਾਬੰਦੀਆਂ ਲਾਈਆਂ ਨੇ। ਵੈਸੇ ਅਮਰੀਕਾ ਨੇ ਇਸ ਫੋਰਸ ਨੂੰ ਪਹਿਲਾਂ ਹੀ ਅੱਤਵਾਦੀ ਸੰਗਠਨ ਘੋਸ਼ਿਤ ਕਰ ਦਿੱਤਾ ਹੈ ਅਤੇ ਇਸ ਉੱਤੇ ਅਤੇ ਇਸ ਦੇ ਅਧਿਕਾਰੀਆਂ ਉੱਤੇ ਪਾਬੰਦੀਆਂ ਲਗਾ ਦਿੱਤੀਆਂ ਗਈਆਂ ਨੇ। ਅਮਰੀਕਾ ਨੇ ਇਹ ਕਾਰਵਾਈ ਕੁਝ ਦਿਨ ਪਹਿਲਾਂ ਜਾਰਡਨ ਦੇ ਵਿੱਚ ਅਮਰੀਕੀ ਫੌਜੀ ਅੱਡੇ ਉੱਤੇ ਕੀਤੇ ਹਵਾਈ ਹਮਲੇ ਵਿੱਚ ਈਰਾਨ ਦੀ ਸ਼ਮੂਲੀਅਤ ਦੇ ਸੰਕੇਤ ਤੋਂ ਬਾਅਦ ਕੀਤੀ ਹੈ। ਇਸ ਹਮਲੇ ਵਿੱਚ 3 ਅਮਰੀਕੀ ਫੌਜੀ ਮਾਰੇ ਗਏ ਸਨ। ਅਮਰੀਕਾ ਦੇ ਇੱਕ ਸੰਘੀ ਜੱਜ ਨੇ 2020 ਦੇ ਚੋਣ ਨਤੀਜਿਆਂ ਨੂੰ ਪਲਟਾਉਣ ਦੀ ਸਾਜ਼ਿਸ਼ ਰਚਣ ਦੇ ਦੋਸ਼ ਵਿੱਚ ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਖਿਲਾਫ ਮਾਰਚ ਵਿੱਚ ਸ਼ੁਰੂ ਹੋਣ ਵਾਲੇ ਮੁਕੱਦਮੇ ਦੀ ਸੁਣਵਾਈ ਨੂੰ ਰਸਮੀ ਤੌਰ ਤੇ ਮੁਲਤਵੀ ਕਰ ਦਿੱਤਾ। ਅਮਰੀਕੀ ਜ਼ਿਲ੍ਹਾ ਜੱਜ ਤਾਨੀਆ ਚੁਟਕਨ ਨੇ ਇਸ ਮਾਮਲੇ ਦੀ ਸੁਣਵਾਈ 4 ਮਾਰਚ ਨੂੰ ਮੁਲਤਵੀ ਕਰ ਦਿੱਤੀ, ਪਰ ਇਸ ਦੇ ਲਈ ਅਜੇ ਕੋਈ ਨਵੀਂ ਤਾਰੀਖ ਨਹੀਂ ਦਿੱਤੀ ਗਈ ਹੈ। ਇੱਕ ਸੰਘੀ ਅਪੀਲ ਅਦਾਲਤ ਨੇ ਅਜੇ ਤੱਕ ਟਰੰਪ ਦੁਆਰਾ ਇੱਕ ਪੈਂਡਿੰਗ ਅਪੀਲ ਉੱਤੇ ਫੈਸਲਾ ਨਹੀਂ ਦਿੱਤਾ ਹੈ, ਜਿਸ ਦੇ ਵਿੱਚ ਉਹਨਾਂ ਨੇ ਦਲੀਲ ਦਿੱਤੀ ਹੈ ਕਿ ਉਹਨਾਂ ਨੂੰ ਰਾਸ਼ਟਰਪਤੀ ਅਹੁਦੇ ਉੱਤੇ ਬਣੇ ਰਹਿੰਦੇ ਹੋਏ ਚੁੱਕੇ ਗਏ ਕਦਮਾਂ ਲਈ ਮੁਕੱਦਮੇ ਦੀ ਛੋਟ ਹੈ। ਕੈਨੇਡੀਅਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਐਲਾਨ ਕੀਤਾ ਹੈ ਕਿ ਫੈਡਰਲ ਸਰਕਾਰ ਵਾਟਰਲੂ ਦੇ ਵਿੱਚ ਨਵੇਂ ਘਰ ਬਣਾਉਣ ਲਈ $22 ਮਿਲੀਅਨ ਦਾ ਨਿਵੇਸ਼ ਕਰੇਗੀ, ਜਿਸ ਦੇ ਨਤੀਜੇ ਵਜੋਂ ਆਉਣ ਵਾਲੇ ਸਾਲਾਂ ਦੇ ਵਿੱਚ 650 ਨਵੇਂ ਘਰ ਹੋਣਗੇ। ਇਹ ਘੋਸ਼ਣਾ ਉਦੋਂ ਹੋਈ ਜਦੋਂ ਫੈਡਰਲ ਸਰਕਾਰ ਨੇ ਪੋਸਟ ਸੈਕੰਡਰੀ ਸੰਸਥਾਵਾਂ ਨੂੰ ਵਿਦਿਆਰਥੀ ਰਿਹਾਇਸ਼ ਦੇ ਨਿਰਮਾਣ ਵਿੱਚ ਤੇਜ਼ੀ ਲਿਆਉਣ ਅਤੇ ਕਾਲਜ ਅਤੇ ਯੂਨੀਵਰਸਿਟੀ ਕਸਬਿਆਂ ਵਿੱਚ ਕਿਰਾਏ ਦੀ ਮਾਰਕੀਟ ਨੂੰ ਦਬਾਉਣ ਦੀ ਕੋਸ਼ਿਸ਼ ਕਰਨ ਲਈ ਕਰਜ਼ੇ ਤੱਕ ਪਹੁੰਚ ਦੀ ਪੇਸ਼ਕਸ਼ ਕੀਤੀ ਗਈ। ਟਰੂਡੋ ਨੇ ਕਿਹਾ ਹੈ ਕਿ ਕੈਨੇਡਾ ਸਰਕਾਰ ਹਾਊਸਿੰਗ ਸੰਕਟ ਨੂੰ ਹੱਲ ਕਰਨ ਲਈ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੀ ਹੈ ਤਾਂ ਜੋ ਕੈਨੇਡੀਅਨਸ ਨੂੰ ਕੋਈ ਮੁਸ਼ਕਿਲ ਨਾ ਆਵੇ। In the fall, we launched the Housing Accelerator. What it is an ability to work specifically and directly with ambitious municipalities that want the challenge to solve the challenges of how to build more homes faster to do exactly that. So today we're announcing a $22 million Housing Accelerator investment for the City of Waterloo. That will unlock 650 homes in the coming years and over 15,000 homes over the next decade. And it happens by really deliberately accelerating some of the various processes and barriers, whether it's increased densification, where Dorothy really stepped up in terms of 4 units and 4 stories as of right. As we move forward on faster permitting, as we move forward on emphasizing affordable housing, as we look at accelerating the use of public spaces. These are all things that are reducing the barriers that exist to meeting the need in growing regions like KW. So I'm really, really happy to be here to highlight that we are here because the region has been so ambitious about tackling the challenges and the opportunities that come with growth. We're here in Parkwood Seniors community where $33 million worth of federal funding has facilitated the creation of this extraordinary solution. So it's not just about making announcements today for the coming years and all the units that are going to be built here across Waterloo. It's about recognizing that investments we made a few years ago are delivering
delivering for seniors in this case right now in the coming weeks. That's the work we're doing and that we do because we work in true partnership with municipal and provincial leaders to deliver for people in these complex and challenging times. Of course, there's lots more that we are doing, whether it's cutting childcare fees in half. ਕੱਲ੍ਹ ਤੜਕੇ ਸਾਊਥ ਸਰੀ ਦੇ ਵਿੱਚ ਇੱਕ ਘਰ ਉੱਪਰ ਗੋਲੀਆਂ ਚੱਲਣ ਦੀ ਵਾਰਦਾਤ ਹੋਈ, ਜਿਸ ਦੀ ਸਰੀ RCMP ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਇਸ ਦੌਰਾਨ BC ਗੁਰਦੁਆਰਾ ਕੌਂਸਲ ਦੇ ਬੁਲਾਰੇ ਦੇ ਅਨੁਸਾਰ ਉਕਤ ਵਾਰਦਾਤ ਇੱਕ ਸਿੱਖ ਕਾਰਕੁਨ ਦੇ ਘਰ ਉੱਤੇ ਹੋਈ ਹੈ ਤੇ ਉਹਨਾਂ ਦੇ ਵੱਲੋਂ ਇਸ ਦਾ ਸੰਬੰਧ ਸਰੀ ਦੇ ਗੁਰੂ ਨਾਨਕ ਸਿੰਘ ਗੁਰਦੁਆਰਾ ਸਾਹਿਬ ਦੇ ਕਤਲ ਕੀਤੇ ਗਏ ਪ੍ਰਧਾਨ ਭਾਈ ਹਰਦੀਪ ਸਿੰਘ ਨਿੱਜਰ ਦੇ ਨਾਲ ਦੱਸਿਆ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਭਾਰਤ ਸਰਕਾਰ ਉੱਤੇ ਲਗਾਤਾਰ ਇਲਜ਼ਾਮ ਲੱਗ ਰਹੇ ਨੇ ਕਿ ਉਹ ਵਿਦੇਸ਼ਾਂ ਦੇ ਵਿੱਚ ਸਿੱਖ ਕਾਰਕੁਨਾਂ ਉੱਤੇ ਹਮਲੇ ਕਰਵਾ ਰਹੀ ਹੈ ਤੇ ਉਹਨਾਂ ਦਾ ਕਤਲ ਕੀਤਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਇੱਥੋਂ ਤੱਕ ਕਿ ਪਾਕਿਸਤਾਨ ਸਰਕਾਰ ਦੇ ਵੱਲੋਂ ਵੀ ਭਾਰਤ ਦੀਆਂ ਖੁਫੀਆ ਏਜੰਸੀਆਂ ਉੱਤੇ ਵੱਡੇ ਵੱਡੇ ਇਲਜ਼ਾਮ ਲਗਾਏ ਗਏ ਨੇ। ਤੇ ਹੁਣ ਇਸ ਮਾਮਲੇ ਦੇ ਵਿੱਚ ਦੱਸ ਦਈਏ ਕਿ ਇੱਕ ਵਾਰ ਫਿਰ ਸਿੱਖਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ ਤੇ ਇਸ ਗੱਲ ਦੀ ਜਾਂਚ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਕਿ ਆਖਿਰ ਇਸ ਹਮਲੇ ਦੇ ਪਿੱਛੇ ਕਿਸ ਦਾ ਹੱਥ ਹੈ। ਭਾਈ ਸਿਮਰਜੀਤ ਸਿੰਘ ਜਿਹੜੇ ਸੀਗੇ ਉਹ 10 ਮਿੰਟ ਪਹਿਲਾਂ ਹਾਲੇ ਘਰ ਪਹੁੰਚੇ ਸੀਗੇ। ਉਹ ਲਿਵਿੰਗ ਰੂਮ ਦੇ ਵਿੱਚ ਬੈਠੇ ਸੀਗੇ ਤੇ ਸ਼ਾਮ ਦੀ ਜਿਹੜੇ ਟਾਈਮ ਸੀਗਾ ਰਾਤ ਦਾ, ਤੇ ਉਹ ਸੌਣ ਦੀ ਤਿਆਰੀ 'ਚ ਸੀਗੇ ਤੇ ਉਦੋਂ 10-12 ਗੋਲੀਆਂ ਜਿਹੜੀਆਂ ਘਰ ਦੇ ਫਰੰਟ ਪਾਸਿਆਂ ਤੋਂ ਨਿਕਲੀਆਂ ਤੇ ਨਾਲ ਉਹਦੀ ਗੱਡੀ ਤੇ ਵੀ ਗੋਲੀ ਚਲਾਈ ਗਈ ਤੇ ਦੂਜੀ ਮੰਜ਼ਿਲ ਤੇ ਉਹਨਾਂ ਦਾ 6 ਸਾਲ ਦਾ ਬੱਚਾ ਜਿਹੜਾ ਆ ਘਰ ਦੇ ਮੋਹਲੇ ਪਾਸੇ ਜਿਹੜਾ ਉਹਦਾ ਬੈੱਡਰੂਮ ਆ ਉੱਥੇ ਸੁੱਤੇ ਸੀ ਤੇ 1 ਫੁੱਟ ਦੀ ਦੂਰੀ ਤੇ ਜਿਹੜੀ ਆ ਉਹ ਗੋਲੀ ਆ ਉਹਦੇ ਹੈਡਬੋਰਡ ਤੋਂ ਲੰਘ ਕੇ ਉਹਦੇ ਐਨ ਸਿਰ ਦੇ ਨਾਲ ਦੀ ਨਜ਼ਦੀਕੀ ਲੰਘੀ ਤੇ ਇਹ ਮਹਾਰਾਜ ਦੀ ਕਿਰਪਾ ਆ ਕਿ ਉੱਥੇ ਕਿਸੇ ਤੇ ਗੋਲੀ ਨਹੀਂ ਲੱਗੀ। ਘਰ ਦੇ ਕਾਫੀ ਡਿਫਰੈਂਟ ਏਰੀਆਜ਼ ਦੇ ਵਿੱਚ ਗੋਲੀ ਵੱਜੀ ਹੈਗੀ ਆ। ਮੈਂ ਇਹ ਕਨਫਰਮ ਨਹੀਂ ਕਰ ਸਕਦਾ ਹੈਗਾ ਕਿ ਕਿਸੇ ਨੂੰ ਨਿੱਜੀ ਤੌਰ ਤੇ ਨਿਸ਼ਾਨਾ ਬਣਾਇਆ ਗਿਆ ਆ ਜਾਂ ਉਹਨਾਂ ਦੇ ਬੱਚੇ ਦੇ ਲਾਗੇ ਗੋਲੀ ਚੱਲੀ ਆ। ਇਹ ਇਨਫੋਰਮੇਸ਼ਨ ਮੈਂ ਕਨਫਰਮ ਇਸ ਵਕਤ ਨਹੀਂ ਕਰ ਸਕਦਾ ਹੈਗਾ। ਜਿਹੜੀ ਸ਼ੂਟਿੰਗ ਹੋ ਰਹੀ ਜੀ, ਇਹ ਡਰ ਵਾਲਾ ਮਾਹੌਲ ਬਣਦਾ ਇਹਦੇ ਨਾਲ, ਲੋਕਾਂ ਦੇ ਮਨਾਂ ਦੇ ਵਿੱਚ ਡਰ ਪੈਂਦਾ ਬਹੁਤ ਜ਼ਿਆਦਾ। ਬਹੁਤ ਮਾੜੀ ਗੱਲ ਆ, ਇਹ ਨਿੰਦਣਯੋਗ ਆ ਜੀ। ਹਾਂਜੀ, ਡਰ ਤਾਂ ਆਮ ਲੋਕਾਂ ਨੂੰ ਤਾਂ ਵੈਸੇ ਕੋਈ ਨਹੀਂ ਆ। ਡਰ ਜਿਹੜੇ ਥੋੜੇ ਆਗੂ ਬੰਦੇ ਆ ਉਹਨਾਂ ਵਾਸਤੇ ਤਾਂ ਹੋ ਹੀ ਸਕਦੇ। ਸਾਰਿਆਂ ਨੂੰ ਇਦਾਂ ਹੀ ਆ, ਆਪੋ ਆਪਣੀ ਜਾਨ ਦਾ ਸਾਰਿਆਂ ਨੂੰ ਖਤਰਾ ਹੀ ਆ ਹੈਗਾ ਹੀ ਆ। ਸਾਨੂੰ 25-26 ਸਾਲ ਆਇਆਂ ਨੂੰ ਹੋ ਗਏ, ਪਤਾ ਲੱਗਦਾ ਹੀ ਆ ਵੀ ਕਿੱਦਾਂ ਦਾ ਹੈਗਾ। ਨਾਲ ਜਿੰਨੇ ਵੀ ਇੱਥੇ ਪ੍ਰੋਟੈਸਟ ਮੋਰਚੇ ਲੱਗਦੇ ਆ ਉਹਦੇ ਵਿੱਚ ਉਹ ਮੋਹਰੇ ਹੋ ਕੇ ਉਹ ਸੇਵਾ ਨਿਭਾਉਂਦੇ ਆ ਤੇ ਜਨਵਰੀ 26 ਦਾ ਜਿਹੜਾ ਮੋਰਚਾ ਲੱਗਿਆ ਸੀਗਾ ਇੰਡੀਅਨ ਕੌਂਸਰਟ ਦੇ ਮੋਹਰੇ, ਉਹਦੇ ਵਿੱਚ ਵੀ ਭਾਈ ਸਿਮਰਜੀਤ ਸਿੰਘ ਦਾ ਬਹੁਤ ਵੱਡਾ ਹੱਥ ਸੀਗਾ ਉਹਨੂੰ ਐਸਟੈਬਲਿਸ਼ ਕਰਨ ਲਈ ਤੇ ਉਹਨੂੰ ਉਹਦੇ ਵਿੱਚ ਭਾਗ ਲੈਣ ਦੇ ਵਿੱਚ। ਸੋ ਇਹ ਸਾਰੀਆਂ ਜਿਹੜੀਆਂ ਗੱਲਾਂ ਆ, ਸਾਨੂੰ ਇਸ ਗੱਲ ਦਾ ਮਹਿਸੂਸ ਹੋ ਰਿਹਾ ਕਿ ਜਿਹੜੇ ਇੰਡੀਅਨ ਸਟੇਟ ਆ ਉਹ ਇਸ ਗੋਲੀਬਾਰੀ ਦੇ ਪਿੱਛੇ ਆ ਕਿ ਉਹਨਾਂ ਨੇ ਇੱਕ ਡਰ ਪੈਦਾ ਕਰਨ ਦੇ ਵਿੱਚ, ਜਿੱਦਾਂ ਉਹਨਾਂ ਨੇ ਭਾਈ ਹਰਦੀਪ ਸਿੰਘ ਦੀ ਸ਼ਹੀਦੀ ਤੋਂ ਬਾਅਦ ਇਹ ਸੋਚ ਰਹੇ ਸੀਗੇ ਕਿ ਡਰ ਪੈਦਾ ਹੋਊਗਾ ਤੇ ਜਿਹੜੇ ਲੋਕ ਆ ਉਹ ਪਿੱਛੇ ਹਟਣਗੇ। ਮੋਟਿਵ ਹੈਗਾ ਆ ਸ਼ੂਟਿੰਗ ਦਾ ਆ, ਜਿਹੜੀਆਂ ਵੀ ਐਲੀਗੇਸ਼ਨਸ ਲਗਾਈ ਜਾ ਰਹੀਆਂ ਨੇ, ਜਿੰਨੇ ਚਿਰ ਤੱਕ ਉਹਦਾ ਸਬੂਤ ਨਹੀਂ ਹੈਗਾ ਮੇਰੇ ਕੋਲ, ਮੈਂ ਉਸ ਬਾਰੇ ਕਮੈਂਟ ਨਹੀਂ ਕਰੂੰਗਾ। ਮੈਂ ਇਸ ਚੀਜ਼ ਦੀ ਕਨਫਰਮੇਸ਼ਨ ਨਹੀਂ ਦੇ ਸਕਦਾ। ਜਿਵੇਂ ਮੈਂ ਉਹਨਾਂ ਦੀ ਕਿਹਾ, ਜਿਹੜੀ ਉਹਨਾਂ ਦੀ ਪ੍ਰਾਈਵੇਸੀ ਐਕਟ ਦੇ ਤਹਿਤ ਜਿਹੜੀ ਉਹਨਾਂ ਦੀ ਹਿਸਟਰੀ ਹੈਗੀ ਪੁਲਿਸ ਦੇ ਨਾਲ, ਅਸੀਂ ਉਹ ਡਿਵਲਜ ਨਹੀਂ ਕਰ ਸਕਦੇ। ਵਿਦੇਸ਼ ਮਾਮਲਿਆਂ ਦੀ ਮੰਤਰੀ ਮੇਲਾਨੀ ਜੋਲੀ ਨੇ ਯੂਕਰੇਨ ਦਾ ਅਚਾਨਕ ਦੌਰਾ ਕੀਤਾ ਕਿਉਂਕਿ ਰੂਸ ਦੇ ਪੂਰੇ ਪੈਮਾਨੇ ਉੱਤੇ ਹਮਲੇ ਦੀ 2 ਸਾਲਾਂ ਦੀ ਵਰ੍ਹੇਗੰਢ ਨੇੜੇ ਆ ਰਹੀ ਹੈ, ਜਿੱਥੇ ਉਸਨੇ ਰੂਸੀ ਫੌਜ ਦੁਆਰਾ ਬੱਚਿਆਂ ਦੇ ਜ਼ਬਰੀ ਦੇਸ਼ ਨਿਕਾਲੇ ਨੂੰ ਹੱਲ ਕਰਨ ਲਈ ਇੱਕ ਨਵੀਂ ਪਹਿਲਕਦਮੀ ਦਾ ਐਲਾਨ ਕੀਤਾ। ਜੋਲੀ ਨੇ ਕਿਹਾ ਹੈ ਕਿ ਰੂਸ ਦੁਆਰਾ 2022 ਦੇ ਵਿੱਚ ਪੂਰੇ ਪੈਮਾਨੇ ਉੱਤੇ ਹਮਲੇ ਸ਼ੁਰੂ ਹੋਣ ਤੋਂ ਬਾਅਦ ਮਾਰੇ ਗਏ ਬੱਚਿਆਂ ਦੀ ਗਿਣਤੀ ਦਾ ਅੰਦਾਜ਼ਾ ਹਜ਼ਾਰਾਂ ਵਿੱਚ ਸੀ। ਉਨ੍ਹਾਂ ਕਿਹਾ ਹੈ ਕਿ ਯੂਕਰੇਨ ਦੇ ਸੁਤੰਤਰ ਭਵਿੱਖ ਦੇ ਲਈ ਕੈਨੇਡਾ ਦਾ ਸਮਰਥਨ ਅਟਲ ਹੈ। We agreed that in order for true reconstruction to happen, we needed to ensure that Russia would be deterred from seizing any opportunity to rearm and reinvade. And that conversation traveled back home with us to Canada and eventually to the G7 in Japan, and ultimately led to the NATO Leaders Summit, where we announced that the G7 would put negotiated and separate different long-term security commitments together. And I'm incredibly proud to be back here in Kyiv to make sure that we bring this idea, this negotiation to a finish line. Now, you mentioned, Mitra, over the winter we have seen the tragic human impacts of this war as it continues, and the attacks on Ukrainian cities, on civilian infrastructure have not relented. Another reality of the war is the tragic and illegal transfer of thousands of Ukrainian children from Ukraine to Russia, away from their families, their homes, and their language.
The importance of bringing back these children home cannot be understated. It is a matter of our own humanity. And this is why later today, Canada and Ukraine will launch a new international coalition to bring back Ukrainian children, bring them back to their families, and to make sure that we can work with many countries of the world to advocate on behalf of these children. And I would like to finish by speaking directly to the brave women and men that are in Ukraine on the front line. We know that you're fighting for your own freedom, but you're also fighting for ours. And so we just want to say thank you, and you can always count on Canada, and we will be there for as long as it is needed. ਹਾਊਸਿੰਗ ਸੰਕਟ ਦੇ ਨਾਲ ਨਜਿੱਠਣ ਲਈ ਫੈਡਰਲ ਸਰਕਾਰ ਟੋਰਾਂਟੋ ਸਿਟੀ ਨੂੰ $162 ਮਿਲੀਅਨ ਦੀ ਸਹਾਇਤਾ ਪ੍ਰਦਾਨ ਕਰੇਗੀ। ਵਿੱਤ ਮੰਤਰੀ ਕ੍ਰਿਸਟੀਆ ਫਰੀਲੈਂਡ ਦੇ ਵੱਲੋਂ ਇਸ ਸੰਬੰਧੀ ਐਲਾਨ ਕੀਤਾ ਗਿਆ। ਫਰੀਲੈਂਡ ਨੇ ਕਿਹਾ ਹੈ ਕਿ ਹਾਊਸਿੰਗ ਸੰਕਟ ਦੇ ਨਾਲ ਨਜਿੱਠਣ ਦੇ ਲਈ ਸਾਡੀ ਸਰਕਾਰ ਅਤੇ ਸਿਟੀ ਆਫ ਟੋਰਾਂਟੋ ਮਿਲ ਕੇ ਕੰਮ ਕਰੇਗੀ ਤਾਂ ਜੋ ਜਲਦੀ ਹੀ ਸੰਕਟ ਦਾ ਹੱਲ ਕੱਢਿਆ ਜਾਵੇ। ਇਸ ਦੌਰਾਨ ਮੇਅਰ ਚੌ ਨੇ ਫੈਡਰਲ ਸਰਕਾਰ ਦਾ ਇਸ ਮਦਦ ਦੇ ਲਈ ਧੰਨਵਾਦ ਵੀ ਕੀਤਾ। We also recognize the absolute importance of public transit for the City of Toronto. That's why we've committed $8.5 billion to Toronto for public transit projects. That includes funding for new made-in-Canada streetcars. And the mayor and I were at an announcement, it was just before Christmas, right? Of those streetcars, we got to sit on them. They look really great. Also new electric buses for the TTC. Capacity improvements at Bloor-Yonge Station. So essential, and actually it's in my writing, funding to build the Ontario line, the Scarborough Subway Extension, and the Eglinton Crosstown West Extension. So we believe in this city. We are here to support the City of Toronto, the people of Toronto. And I'm here to announce that we are providing further support. The federal government is investing $143 million through the Interim Housing Assistance Program to help Toronto provide housing for asylum seekers. And thank you very much to the Toronto MPs and ministers who have worked so hard to get that support across the line and have advocated for it so effectively. Today's announcement is part of the $362.4 million in new funding for the Interim Housing Assistance Program that our Immigration Minister, Mark Miller, announced earlier this week. And it is in addition to the $97 million top-up our government announced to the IHAP program for the City of Toronto last July. Taken together, and the mayor explained exactly what the support provided is. So that is $200 million for calendar year 2023, $40 million for first quarter of 2024, and on top of that, $20 million for the Canada-Ontario housing benefit. So that's the support that we're announcing today. Going forward, I really emphasized, and it's important, and I think the mayor did too. ਮੈਟਰੋ ਵੈਨਕੂਵਰ ਦੀਆਂ ਸੜਕਾਂ ਉੱਤੇ ਕਮਰਸ਼ੀਅਲ ਵਹੀਕਲਾਂ ਦੀ ਸੇਫਟੀ ਸੰਬੰਧੀ RCMP ਵੱਲੋਂ ਵਿੱਢੀ ਇੱਕ ਮੁਹਿੰਮ ਦੇ ਅੰਕੜੇ ਹੈਰਾਨੀਜਨਕ ਨੇ। ਸਾਲ 2023 ਦੀ ਜਾਂਚ ਤੇ ਆਧਾਰਿਤ ਅੰਕੜੇ ਦੱਸਦੇ ਨੇ ਕਿ ਬਹੁਤ ਵੱਡੀ ਗਿਣਤੀ ਵਿੱਚ ਕਮਰਸ਼ੀਅਲ ਟਰੱਕ ਸੇਫਟੀ ਨਿਯਮਾਂ ਦੀ ਘੋਰ ਉਲੰਘਣਾ ਕਰ ਰਹੇ ਸਨ, ਜਿਸ ਦੇ ਮੱਦੇਨਜ਼ਰ ਸੰਬੰਧਿਤ ਟਰੱਕ ਡਰਾਈਵਰਾਂ ਨੂੰ ਪਿਛਲੇ ਸਾਲ ਸੈਂਕੜੇ ਟਿਕਟਾਂ ਦਿੱਤੀਆਂ ਗਈਆਂ ਸਨ ਅਤੇ ਜੁਰਮਾਨੇ ਕੀਤੇ ਗਏ ਸਨ। ਇਸ ਦੌਰਾਨ ਟਰੱਕਿੰਗ ਇੰਡਸਟਰੀ ਦੇ ਨਾਲ ਜੁੜੇ ਲੋਕ ਸਮਝਦੇ ਨੇ ਸੇਫਟੀ ਸੰਬੰਧੀ ਜਾਗਰੂਕਤਾ ਹੋਰ ਵਧਾਉਣ ਦੀ ਲੋੜ ਹੈ। Those tickets can range from $109 up to $598. And there's essentially a ticket for pretty much anything and everything that could be found wrong, from a simple headlight being out, to your brakes not being adjusted, to your cargo not being secured, to not producing the proper paperwork. It's a rather extensive list due to the serious nature of these vehicles and the hazard they present on the road. Obviously, ਕਿਉਂਕਿ ਇਹਦੇ ਤੋਂ ਆਪਾਂ ਦਰਕਨਾਰ ਨਹੀਂ ਹੋ ਸਕਦੇ, ਬਿਕੋਜ਼ ਇਹ ਸੇਫਟੀ ਦਾ ਕੰਸਰਨ ਆ।
ਜਿਹੜੇ ਨੰਬਰਾਂ ਦੇ ਹਿਸਾਬ ਨਾਲ ਦੇਖੀਏ ਇਹ ਬਹੁਤ ਸ਼ੌਕਿੰਗ ਹੈ ਜੀ। 58% ਨੰਬਰ ਬਹੁਤ ਵੱਡਾ ਹੈ। It's too big. We routinely find truck drivers in our inspection checkpoints that provide us a pre-trip report that says everything's fine, that there's no defects, they found nothing wrong. Yet during our inspection, we will find numerous items, numerous critical items too, that are present a hazard, are out of service items with these trucks, and yet they claim they did a pre-trip. ਜਿੱਦਾਂ ਹੁਣ ਡੰਪ ਟਰੱਕ ਆ, ਕਈ ਜਗ੍ਹਾ ਉਹਨਾਂ ਨੂੰ ਇਹੋ ਜਿਹੀਆਂ ਜਗ੍ਹਾ 'ਤੇ ਜਾਣਾ ਪੈਂਦਾ ਜਿਹੜੀਆਂ ਉੱਚੀਆਂ ਨੀਵਾਂ ਆ, ਟੋਏ ਟਿੱਬੇ ਆ ਉੱਥੇ, ਸੋ ਉਹਨਾਂ ਦੀ ਰਿਪੇਅਰ ਵੀ ਫਿਰ ਉਹਦੇ ਅਕੋਰਡਿੰਗਲੀ ਜ਼ਿਆਦਾ ਨਿਕਲਦੀ ਆ। ਜਾਂ ਕੁਛ ਇੱਕ ਇੰਡਸਟਰੀ ਦੇ ਵਿੱਚ ਜਿਹੜੇ ਕਾਫੀ ਜ਼ਿਆਦਾ ਜਿਹੜੇ ਪੁਰਾਣੇ ਟਰੱਕ ਆ, ਹੋ ਸਕਦਾ ਉਹਨਾਂ ਦੀ ਗੱਲ ਹੋਵੇ, ਪਰ ਜੇ ਟੋਟੈਲਿਟੀ ਦੇ ਵਿੱਚ ਤੁਸੀਂ ਜੇ ਕੋਈ ਚੀਜ਼ ਨੂੰ ਦੇਖਣਾ ਆ, ਮਾਪਣਾ ਆ, ਸੋ ਉਹ ਆਪਾਂ ਨੂੰ ਜਦੋਂ ਬ੍ਰੇਕਡਾਊਨ ਵੀ ਜਿੰਨਾ ਚਿਰ ਪਤਾ ਲੱਗਦੀ ਵੀ ਕਿਹੜੀ ਇੰਡਸਟਰੀ ਦੇ ਵਿੱਚ ਪਹਿਲੋਂ ਤਾਂ ਕਿਹੜੇ ਟਰੱਕਾਂ ਨੂੰ ਜ਼ਿਆਦਾ ਟਿਕਟਸ ਮਿਲੀਆਂ, ਜਾਂ ਦੂਜੀ ਗੱਲ ਟਿਕਟਸ ਕਿਹੜੀਆਂ ਚੀਜ਼ਾਂ ਬਾਰੇ ਮਿਲੀਆਂ ਆ। ਪੈਨਲਟੀਆਂ ਲਾਈ ਜਾਂਦੇ ਆ ਪਰ ਕੋਈ ਕੰਟਰੋਲ ਨਹੀਂ ਹੋ ਰਿਹਾ। ਇਹਦਾ ਜਿਹੜਾ ਮਿਸਿੰਗ ਪਾਰਟ ਆ ਉਹ ਐਜੂਕੇਸ਼ਨ ਤਾਂ ਹੈਗੀ ਆ ਜੀ। ਮੈਂ ਜੇ ਆਪਣੀ ਗੱਲ ਕਰਾਂ, 1 ਦਹਾਕੇ ਤੋਂ ਉੱਪਰ ਹੋ ਗਿਆ ਮੈਨੂੰ ਲਾਇਸੈਂਸ ਲੈਣ ਨੂੰ। ਮੈਂ ਤਾਂ ਕਿਸੇ ਜਗ੍ਹਾ ਅੱਜ ਤੱਕ ਦੇਖਿਆ ਨਹੀਂ ਵੀ ਕਿੱਥੇ ਗਵਰਨਮੈਂਟ ਨੇ ਕੋਈ ਐਜੂਕੇਸ਼ਨ ਦਾ ਕੋਈ ਈਵੈਂਟ ਰੱਖਿਆ ਜਾਂ CBSE ਨੇ ਰੱਖਿਆ। ਉਹਨਾਂ ਨੂੰ ਇੱਦਾਂ ਦੇ ਈਵੈਂਟ ਆਰਗੇਨਾਈਜ਼ ਕਰਨੇ ਚਾਹੀਦੇ ਆ ਕੰਪਨੀ ਲੈਵਲ 'ਤੇ ਜਾ ਕੇ, ਮੰਨ ਲਓ ਮੀਟਿੰਗ ਕਰਕੇ ਸੇਫਟੀ ਟਿਪਸ ਦੱਸਣੇ ਚਾਹੀਦੇ। Driving, you know, your landscaper, your small dump, very small dump truck, you know, a 2-axle vehicle, a box truck, those kind of things. In that category, what we're seeing is there is a lack of knowledge and experience. Those types of drivers, they only require a Class 5 driver's license. So there is no requirement for any kind of additional licensing for them. A lot of these larger trucks, that due diligence isn't there again. ਜਾਂਦੇ ਇੱਕ ਵਾਰ ਫਿਰ ਤੋਂ ਨਜ਼ਰ ਮਾਰ ਲੈਂਦੇ ਹਾਂ ਹੈਡਲਾਈਨਸ ਉੱਤੇ। ਜਾਰਡਨ ਹਮਲੇ ਦੇ ਜਵਾਬ ਦੇ ਵਿੱਚ ਅਮਰੀਕਾ ਨੇ ਸੀਰੀਆ ਤੇ ਇਰਾਕ ਦੇ ਵਿੱਚ 85 ਟਿਕਾਣਿਆਂ ਉੱਤੇ ਕੀਤੀ ਬੰਬਾਰੀ, 6 ਲੜਾਕੇ ਮਾਰੇ ਗਏ। ਰਾਸ਼ਟਰਪਤੀ ਬਾਈਡਨ ਦਾ ਬਿਆਨ, ਕਿਹਾ ਸਾਡਾ ਜਵਾਬ ਅੱਜ ਹੋਇਆ ਸ਼ੁਰੂ। ਅਮਰੀਕੀ ਅਦਾਲਤ ਨੇ ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਮਾਮਲੇ ਦੀ ਸੁਣਵਾਈ ਕੀਤੀ ਮੁਲਤਵੀ। 4 ਮਾਰਚ ਨੂੰ ਹੋਣੀ ਸੀ ਸੁਣਵਾਈ। ਫੌਜੀ ਅੱਡੇ ਉੱਤੇ ਹਵਾਈ ਹਮਲੇ ਤੋਂ ਬਾਅਦ ਅਮਰੀਕਾ ਨੇ ਲਿਆ ਐਕਸ਼ਨ। ਈਰਾਨ ਅਤੇ ਹਾਂਗਕਾਂਗ ਦੀਆਂ ਕੰਪਨੀਆਂ ਉੱਤੇ ਲਗਾਈਆਂ ਨਵੀਆਂ ਪਾਬੰਦੀਆਂ। ਫੈਡਰਲ ਸਰਕਾਰ ਵਾਟਰਲੂ ਦੇ ਵਿੱਚ ਨਵੇਂ ਘਰ ਬਣਾਉਣ ਦੇ ਲਈ $22 ਮਿਲੀਅਨ ਦਾ ਕਰੇਗੀ ਨਿਵੇਸ਼। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਕੀਤਾ ਗਿਆ ਐਲਾਨ। ਸੋ ਫਿਲਹਾਲ ਦੇ ਲਈ ਨਾਰਥ ਅਮਰੀਕਾ ਨਿਊਜ਼ ਦੇ ਵਿੱਚ ਇੰਨਾ ਹੀ। ਤੇ ਹੁਣ ਮੈਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।